सत श्री अकाल। वन न्यूज़ सिक्रे देश विदेश से सारे दर्शकों का स्वागत। मैं ਤੁਹਾਡਾ ਨਾਲ ਰੁਮਨ ਬਾਜਵਾ। ਖਬਰਾਂ ਦਾ ਵਿਸਥਾਰ ਕਰਾਂਗੇ ਪਰ ਸਭ ਤੋਂ ਪਹਿਲਾਂ ਇੱਕ ਨਜ਼ਰ ਹੁਣ ਤੱਕ ਦੀਆਂ ਹੈਡਲਾਈਨਸ ਤੇ। इजराइल ਵਿੱਚ ਧਾਰਮਿਕ ਆਯੋਜਨ ਦੌਰਾਨ ਮਚੀ ਭਗਦੜ, 44 ਲੋਕਾਂ ਦੀ ਮੌਤ, ਕਈ ਜ਼ਖਮੀ। ਪ੍ਰਧਾਨ ਮੰਤਰੀ ਬੇਂਜਾਮਿਨ ਨੇਤਨਯਾਹੂ ਨੇ ਘਟਨਾ ਨੂੰ ਦੱਸਿਆ ਵੱਡੀ ਤਰਾਸਦੀ। ਅਮਰੀਕੀ ਰਾਸ਼ਟਰਪਤੀ ਬਾਈਡਨ ਵੱਲੋਂ ਸੰਸਦ ਨੂੰ ਇਮੀਗ੍ਰੇਸ਼ਨ ਸੁਧਾਰ ਸੰਬੰਧੀ ਬਿੱਲ ਪਾਸ ਕਰਨ ਦੀ ਅਪੀਲ। ਕਿਹਾ ਅਮਰੀਕਾ ਵਿੱਚ ਪੱਕੇ ਤੌਰ ਤੇ ਰਹਿਣ ਦਾ ਸੁਪਨਾ ਦੇਖਣ ਵਾਲਿਆਂ ਲਈ ਇਹ ਬਿੱਲ ਪਾਸ ਹੋਣਾ ਜ਼ਰੂਰੀ। ਭਾਰਤ ਵਿੱਚ ਕੋਰੋਨਾ ਸੰਕਟ ਨਾਲ ਬੇਕਾਬੂ ਹੋ ਰਹੇ ਹਾਲਾਤ, ਵੱਖ-ਵੱਖ ਮੁਲਕਾਂ ਵੱਲੋਂ ਮੈਡੀਕਲ ਸਹੂਲਤਾਂ ਸਮੇਤ ਕੀਤੀ ਜਾ ਰਹੀ ਹੈ ਵੱਧ ਤੋਂ ਵੱਧ ਮਦਦ। ਓਨਟਾਰੀਓ ਦੇ ਲੇਬਰ ਮਿਨਿਸਟਰ ਮੌਂਟੇ ਮੈਕਨਹੌਟਨ ਨੇ ਪੇਡ ਸਿਕ ਲੀਵ ਨੂੰ ਲੈ ਕੇ ਕੀਤਾ ਅਹਿਮ ਐਲਾਨ। ਸਰਕਾਰ ਕੋਵਿਡ ਨਾਲ ਪ੍ਰਭਾਵਿਤ ਵਰਕਰਸ ਨੂੰ ਦੇਵੇਗੀ 3 ਦਿਨਾਂ ਦੀ ਪੇਡ ਸਿਕ ਲੀਵ। ਵਰਕਰਸ ਨੂੰ 3 ਦਿਨਾਂ ਤੱਕ $200 ਪ੍ਰਤੀ ਦਿਨ ਮੁਹੱਈਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 400 ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਰੀ ਵੈਨਕੂਵਰ ਵਿਖੇ 1 ਮਈ ਤੋਂ 8 ਮਈ 2021 ਨੂੰ ਗਲੋਬਲ ਕਾਨਫਰੰਸ ਦਾ ਆਯੋਜਨ। ਵੱਖ-ਵੱਖ ਸ਼ਖਸੀਅਤਾਂ ਹੋਣਗੀਆਂ ਸਮਾਗਮ ਦੇ ਮੁੱਖ ਪੈਟਰਨ। ਚੜ੍ਹਦੀਕਲਾ ਟਾਈਮ ਟੀਵੀ ਨਾਰਥ ਅਮਰੀਕਾ ਤੇ ਵਿਖਾਇਆ ਜਾਏਗਾ ਸਮਾਗਮ ਦਾ ਪ੍ਰਸਾਰਣ। ਤੇ ਬੁਲਟਨ ਦੇ ਆਗਾਜ਼ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉੱਤਰੀ ਇਜ਼ਰਾਈਲ ਵਿੱਚ ਵਾਪਰੇ ਹਾਦਸੇ ਦੀ। ਤਾਂ ਇਜ਼ਰਾਈਲ ਵਿੱਚ ਅਯੁੱਧਿਆ ਦੇ ਸਭ ਤੋਂ ਵੱਡੇ ਧਾਰਮਿਕ ਆਯੋਜਨ ਦੌਰਾਨ ਭਗਦੜ ਮਚ ਗਈ। ਇਸ ਹਾਦਸੇ ਵਿੱਚ ਘੱਟੋ-ਘੱਟ 44 ਲੋਕਾਂ ਦੀ ਮੌਤ ਹੋਣ ਦੀ ਖਬਰ ਹੈ ਤੇ ਕਈ ਹੋਰ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਇਜ਼ਰਾਈਲ ਵਿੱਚ ਬਚਾਅ ਸੇਵਾ ਦੇ ਅਧਿਕਾਰੀ ਨੇ ਘਟਨਾ ਵਿੱਚ 44 ਲੋਕਾਂ ਦੇ ਮਾਰੇ ਜਾਣ ਦੀ ਪੁਸ਼ਟੀ ਕੀਤੀ ਹੈ। ਇਸ ਆਯੋਜਨ ਵਿੱਚ ਹਜ਼ਾਰਾਂ ਲੋਕ ਸ਼ਾਮਿਲ ਹੋਏ ਸਨ। ਘਟਨਾ ਮਾਊਂਟ ਮੋਰਨ ਵਿੱਚ ਲਗਭਗ ਲਾਗ ਬਾਉਦ ਦੇ ਮੁੱਖ ਆਯੋਜਨ ਦੌਰਾਨ ਤੇ ਵਾਪਰੀ ਹੈ, ਜਿਸ ਦਿਨ ਹਜ਼ਾਰਾਂ ਲੋਕ ਖਾਸ ਕਰਕੇ ਅਤੀ ਰੂੜੀਵਾਦੀ ਅਯੂਦੀ ਰੱਬੀ ਸ਼ਿਮੋਨ ਬਾਰ ਯੋਚਾਈ ਦੇ ਸਨਮਾਨ ਵਿੱਚ ਇਕੱਠੇ ਹੁੰਦੇ ਨੇ। ਰੱਬੀ ਸ਼ਿਮੋਨ ਬਾਰ ਯੋਚਾਈ ਦੂਜੀ ਸਦੀ ਦੇ ਸੰਤ ਜਿਨ੍ਹਾਂ ਨੂੰ ਦਫਨਾਇਆ ਗਿਆ ਸੀ। ਮਾਊਂਟ ਮੈਰੋਨ ਵਿੱਚ ਆਯੋਜਨ ਦੌਰਾਨ ਭੀੜ ਰਵਾਇਤੀ ਤੌਰ ਤੇ ਬੋਨਫਾਇਰ ਬਾਲਦੀ ਹੈ। ਪ੍ਰਧਾਨ ਮੰਤਰੀ ਬੇਂਜਾਮਿਨ ਨੇਤਨਯਾਹੂ ਨੇ ਇਸ ਨੂੰ ਵੱਡੀ ਤਰਾਸਦੀ ਦੱਸਦਿਆਂ ਹਰ ਕਿਸੇ ਨੂੰ ਪੀੜਤਾਂ ਲਈ ਪ੍ਰਾਰਥਨਾ ਕਰਨ ਦੀ ਅਪੀਲ ਕੀਤੀ ਹੈ। ਘਟਨਾ ਅੱਧੀ ਰਾਤ ਦੇ ਬਾਅਦ ਵਾਪਰੀ ਅਤੇ ਭਗਦੌੜ ਦਾ ਕਾਰਨ ਵੀ ਤੁਰੰਤ ਸਪਸ਼ਟ ਨਹੀਂ ਹੋ ਪਾਇਆ। ਸੋਸ਼ਲ ਮੀਡੀਆ ਤੇ ਜਾਰੀ ਆਯੋਜਨ ਦੌਰਾਨ ਵੀਡੀਓ ਵਿੱਚ ਅਯੂਦੀ ਲੋਕ ਵੱਡੀ ਗਿਣਤੀ ਵਿੱਚ ਇੱਕ ਹੀ ਜਗ੍ਹਾ ਤੇ ਇਕੱਠੇ ਹੁੰਦੇ ਦਿਸ ਰਹੇ ਨੇ। ਰਾਹਤ ਅਤੇ ਬਚਾਅ ਸੇਵਾ ਅਧਿਕਾਰੀ ਮੇਗਨ ਡੇਵਿਡ ਐਡਮ ਨੇ ਟਵੀਟ ਕੀਤਾ ਹੈ ਕਿ ਉਹ 103 ਲੋਕਾਂ ਦਾ ਇਲਾਜ ਕਰ ਰਹੇ ਨੇ, ਜਿਨ੍ਹਾਂ ਵਿੱਚੋਂ 18 ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਕਾਂਗਰਸ ਨੂੰ ਵਿਆਪਕ ਇਮੀਗ੍ਰੇਸ਼ਨ ਸੁਧਾਰਾਂ ਬਾਰੇ ਬਿੱਲ ਨੂੰ ਪਾਸ ਕਰਨ ਦੀ ਅਪੀਲ ਕਰਦਿਆਂ ਕਿਹਾ ਹੈ ਕਿ ਮਹਾਮਾਰੀ ਦੌਰਾਨ ਪ੍ਰਵਾਸੀਆਂ ਨੇ ਅਮਰੀਕਾ ਲਈ ਬਹੁਤ ਕੁਝ ਕੀਤਾ ਹੈ। ਰਾਸ਼ਟਰਪਤੀ ਦਾ ਅਹੁਦਾ ਸੰਭਾਲਣ ਵਾਲੇ ਦਿਨ ਬਾਈਡਨ ਨੇ ਵਿਆਪਕ ਇਮੀਗ੍ਰੇਸ਼ਨ ਬਿੱਲ ਕਾਂਗਰਸ ਵਿੱਚ ਭੇਜਿਆ ਸੀ, ਜਿਸ ਨੂੰ ਕਾਨੂੰਨੀ ਦਰਜਾ ਦੇਣ ਅਤੇ ਹਜ਼ਾਰਾਂ ਪ੍ਰਵਾਸੀਆਂ ਨੂੰ ਨਾਗਰਿਕਤਾ ਦੇਣ ਦੀ ਤਜਵੀਜ਼ ਹੈ, ਜਿਨ੍ਹਾਂ ਕੋਲ ਦਸਤਾਵੇਜ਼ ਨਹੀਂ ਨੇ। ਬਾਈਡਨ ਨੇ ਬੁੱਧਵਾਰ ਨੂੰ ਅਮਰੀਕੀ ਕਾਂਗਰਸ ਦੇ ਸਾਂਝੇ ਇਜਲਾਸ ਵਿੱਚ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਇਮੀਗ੍ਰੇਸ਼ਨ ਹਮੇਸ਼ਾ ਅਮਰੀਕਾ ਲਈ ਜ਼ਰੂਰੀ ਰਿਹਾ ਹੈ। ਆਓ ਇਮੀਗ੍ਰੇਸ਼ਨ ਤੇ ਆਪਣੀ ਲੜਾਈ ਖਤਮ ਕਰੀਏ। ਇੱਥੇ ਦੱਸ ਦਈਏ ਕਿ ਪਿਛਲੇ 30 ਸਾਲਾਂ ਦੇ ਵੱਧ ਸਮੇਂ ਤੋਂ ਆਗੂ ਇਮੀਗ੍ਰੇਸ਼ਨ ਸੁਧਾਰਾਂ ਬਾਰੇ ਗੱਲ ਕਰਦੇ ਆ ਰਹੇ ਨੇ, ਪਰ ਉਹਨਾਂ ਬਾਰੇ ਇਸ ਬਾਰੇ ਕੁਝ ਨਹੀਂ ਕੀਤਾ ਅਤੇ ਹੁਣ ਸਮਾਂ ਆ ਗਿਆ ਕਿ ਬਿੱਲ ਨੂੰ ਪਾਸ ਕੀਤਾ ਜਾਏ। ਉਹਨਾਂ ਕਿਹਾ ਕਿ ਅਮਰੀਕਾ ਵਿੱਚ ਪੱਕੇ ਤੌਰ ਤੇ ਰਹਿਣ ਦਾ ਸੁਪਨਾ ਦੇਖਣ ਵਾਲਿਆਂ ਲਈ ਇਹ ਬਿੱਲ ਪਾਸ ਹੋਣਾ ਜ਼ਰੂਰੀ ਹੈ। ਅਮਰੀਕਾ ਨੇ ਆਪਣੇ ਨਾਗਰਿਕਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਭਾਰਤ ਦੀ ਯਾਤਰਾ ਨਾ ਕਰਨ ਜਾਂ ਜਿੰਨੀ ਜਲਦੀ ਹੋ ਸਕੇ ਉਹ ਭਾਰਤ ਵਿੱਚੋਂ ਨਿਕਲ ਜਾਣ। ਅਮਰੀਕਾ ਨੇ ਕਿਹਾ ਕਿ ਭਾਰਤ ਵਿੱਚ ਇਸ ਵਕਤ ਕੋਰੋਨਾ ਦੀ ਦੂਜੀ ਲਹਿਰ ਤੇਜ਼ੀ ਨਾਲ ਵੱਧ ਰਹੀ ਹੈ ਤੇ ਉੱਥੇ ਇਲਾਜ ਦੇ ਵਸੀਲੇ ਵੀ ਸੀਮਿਤ ਨੇ। ਲਿਹਾਜ਼ਾ ਜੇਕਰ ਅਮਰੀਕੀ ਨਾਗਰਿਕ ਉੱਥੇ ਰਹੇ ਤਾਂ ਉਹਨਾਂ ਲਈ ਖਤਰਾ ਪੈਦਾ ਹੋ ਸਕਦਾ ਹੈ। ਅਮਰੀਕਾ ਨੇ ਭਾਰਤ ਨੂੰ ਲੈਵਲ 4 ਯਾਤਰਾ ਐਡਵਾਈਜ਼ਰੀ ਵਿੱਚ ਰੱਖਿਆ ਹੈ। ਵਿਦੇਸ਼ ਵਿਭਾਗ ਨੇ ਭਾਰਤ ਪਿਛਲੇ ਦੂਤਾਵਾਸ ਵਿੱਚ ਕੰਮ ਕਰਦੇ ਮੁਲਾਜ਼ਮਾਂ ਦੇ ਪਰਿਵਾਰਕ ਮੈਂਬਰਾਂ ਨੂੰ ਉਹਨਾਂ ਦੀ ਮਰਜ਼ੀ ਮੁਤਾਬਿਕ ਉੱਥੋਂ ਨਿਕਲਣ ਦੀ ਸਲਾਹ ਦਿੱਤੀ ਹੈ। ਦਿੱਲੀ ਸਥਿਤ ਅਮਰੀਕੀ ਅੰਬੈਸੀ ਤੇ ਚੇਨਈ, ਹੈਦਰਾਬਾਦ, ਕੋਲਕਾਤਾ ਤੇ ਮੁੰਬਈ ਵਿਚਲੇ ਕੌਂਸੂਲੇਟ ਜਨਰਲ ਖੁੱਲ੍ਹੇ ਰਹਿਣਗੇ ਅਤੇ ਆਮ ਵਾਂਗ ਸੇਵਾਵਾਂ ਜਾਰੀ ਰਹਿਣਗੀਆਂ। ਅਮਰੀਕਾ ਨੇ ਭਾਰਤ ਨੂੰ ਮਦਦ ਦੇ ਤੌਰ ਉੱਤੇ 200 ਸਾਈਜ਼ ਡੀ ਆਕਸੀਜਨ ਸਿਲੰਡਰ, ਰੈਗੂਲੇਟਰਾਂ ਨਾਲ 223 ਸਾਈਜ਼ ਐਚ ਆਕਸੀਜਨ ਸਿਲੰਡਰ ਅਤੇ 210 ਪਲੱਸ ਆਕਸੀਮੀਟਰ, 184,000 ਐਬੋਟ ਰੈਪਿਡ ਡਾਇਗਨੋਸਟਿਕ ਟੈਸਟ ਕਿੱਟਾਂ ਦੇ ਨਾਲ ਮਾਸਕ ਭੇਜੇ ਨੇ। ਕੋਰੋਨਾ ਵਾਇਰਸ ਦੀ ਦੂਜੀ ਲਹਿਰ ਦੌਰਾਨ ਦੇਸ਼ ਆਕਸੀਜਨ ਤੋਂ ਲੈ ਕੇ ਵੈਂਟੀਲੇਟਰ ਦੀ ਕਮੀ ਨਾਲ ਜੂਝ ਰਿਹਾ ਹੈ। ਅਜਿਹੇ ਵਿੱਚ ਭਾਰਤ ਦੀ ਮਦਦ ਲਈ ਰੂਸ ਨੇ ਵੀ 2 ਜਹਾਜ਼ ਦਵਾਈਆਂ, ਵੈਂਟੀਲੇਟਰ ਅਤੇ ਆਕਸੀਜਨ ਕੰਸਨਟ੍ਰੇਟਰ ਸਮੇਤ ਹੋਰ ਸਮਾਨ ਲੈ ਕੇ ਦਿੱਲੀ ਦੇ ਹਵਾਈ ਅੱਡੇ ਪੁੱਜੇ ਨੇ। ਜਾਣਕਾਰੀ ਮੁਤਾਬਿਕ ਰੂਸ ਤੋਂ ਆਈ ਮੈਡੀਕਲ ਕੇਬ ਵਿੱਚ 20 ਆਕਸੀਜਨ ਕੰਸਨਟ੍ਰੇਟਰ, 75 ਵੈਂਟੀਲੇਟਰ, 150 ਬੈੱਡ ਸਾਈਡ ਮੈਡੀਕਲ ਮਾਨੀਟਰ ਤੇ ਦਵਾਈਆਂ ਸ਼ਾਮਿਲ ਨੇ। ਭਾਰਤ ਦੀ ਮਦਦ ਲਈ ਹਰ ਇੱਕ ਦੇਸ਼ ਸਹਿਯੋਗ ਦੇ ਰਿਹਾ ਹੈ। ਸੰਯੁਕਤ ਅਰਬ ਅਮੀਰਾਤ ਨੇ ਵੀ ਕੋਵਿਡ-19 ਰਿਕਾਰਡ ਤੋੜ ਅੰਕੜਿਆਂ ਨਾਲ ਦੇਸ਼ ਭਰ ਵਿੱਚ ਚੱਲ ਰਹੇ ਸੰਘਰਸ਼ ਨੂੰ ਆਪਣਾ ਸਮਰਥਨ ਦਿੱਤਾ ਹੈ। ਡਾਕਟਰੀ ਸਹਾਇਤਾ ਵਾਲਾ ਇੱਕ ਵਿਸ਼ੇਸ਼ ਕਾਰਗੋ ਜਿਸ ਵਿੱਚ 157 ਵੈਂਟੀਲੇਟਰ,
480 ਬਿਲੇਬਲ ਪੋਜ਼ਿਟਿਵ 에ਅਰਵੇਜ਼ ਪ੍ਰੈਸ਼ਰ ਅਤੇ ਹੋਰ ਮੈਡੀਕਲ ਸਪਲਾਈ ਭਾਰਤ ਨੂੰ ਭੇਜੀ ਗਈ ਹੈ ਜੋ ਅੱਜ ਭਾਰਤ ਪਹੁੰਚ ਗਈ ਹੈ। ਦੇਸ਼ ਵਿੱਚ ਕੋਰੋਨਾ ਵਾਇਰਸ ਦੀ ਦੂਜੀ ਲਹਿਰ ਹੁਣ ਸੁਨਾਮੀ ਬਣ ਚੁੱਕੀ ਹੈ ਤੇ ਹਰ ਰੋਜ਼ ਨਵੇਂ ਮਾਮਲਿਆਂ ਤੇ ਮੌਤਾਂ ਦਾ ਅੰਕੜਾ ਤੇਜ਼ੀ ਨਾਲ ਵਧ ਰਿਹਾ ਹੈ। ਅਮਰੀਕੀ ਸੂਬੇ ਕੈਲੀਫੋਰਨੀਆ ਦੇ ਸ਼ਹਿਰ ਸੈਨ ਹੋਜ਼ੇ ਵਿੱਚ ਇੱਕ ਨੌਜਵਾਨ ਸਿੱਖ ਬੱਸ ਡਰਾਈਵਰ ਤੇ ਕਾਤਲਾਨਾ ਹਮਲਾ ਹੋਣ ਦੀ ਖਬਰ ਹੈ। ਇਹ ਹਮਲਾ ਇੱਕ ਤੀਰ ਨਾਲ ਕੀਤਾ ਗਿਆ ਹੈ ਜੋ ਉਹਨਾਂ ਦੀ ਪਿੱਠ ਵਿੱਚ ਆ ਕੇ ਲੱਗਾ। ਹੁਣ ਉਹਨਾਂ ਦੀ ਹਾਲਤ ਪਹਿਲਾਂ ਦੇ ਮੁਕਾਬਲੇ ਕੁਝ ਬਿਹਤਰ ਦੱਸੀ ਜਾਂਦੀ ਹੈ। ਪੀੜਿਤ ਸਿੱਖ ਡਰਾਈਵਰ ਸਰਕਾਰੀ ਏਜੰਸੀ ਵੈਲੀ ਟਰਾਂਸਪੋਰਟ ਅਥਾਰਟੀ ਦੇ ਮੁਲਾਜ਼ਮ ਨੇ। ਇਸ ਹਮਲੇ ਕਾਰਨ ਸੈਨ ਹੋਜ਼ੇ ਵਿੱਚ ਵਸਦੀ ਸਿੱਖ ਆਬਾਦੀ ਵਿੱਚ ਦਹਿਸ਼ਤ ਫੈਲ ਰਹੀ ਹੈ। ਜਦੋਂ ਉਹ ਇੱਕ ਬ੍ਰੇਕ ਦੌਰਾਨ ਸੈਨ ਹੋਜ਼ੇ ਦੇ ਐਲਮ ਰੌਕ ਸੈਕਸ਼ਨ ਵਿੱਚ ਸੀਅਰਾ ਗ੍ਰੈਂਡ ਵੇ ਤੇ ਨਾਰਥ ਕੈਪੀਟਲ ਐਕਸਪ੍ਰੈਸ ਵੇ ਨੇੜੇ ਆਪਣੇ ਇੱਕ ਸਾਥੀ ਸਿੱਖ ਮੁਲਾਜ਼ਮ ਨਾਲ ਪੈਦਲ ਤੁਰੇ ਜਾ ਰਹੇ ਸਨ ਤਾਂ ਹਮਲਾਵਰ ਦਾ ਤੀਰ ਉਹਨਾਂ ਦੀ ਪਿੱਠ ਵਿੱਚ ਆ ਕੇ ਡੂੰਘਾ ਖੁੱਭ ਗਿਆ। ਚੰਗੀ ਗੱਲ ਇਹ ਰਹੀ ਕਿ ਉਹਨਾਂ ਦੇ ਸਰੀਰ ਅੰਦਰ ਕਿਸੇ ਮੁੱਖ ਅੰਗ ਦਿਲ, ਜਿਗਰ ਜਾਂ ਫੇਫੜਿਆਂ ਆਦਿ ਨੂੰ ਨੁਕਸਾਨ ਨਹੀਂ ਪਹੁੰਚਿਆ। ਜੇ ਕਿਤੇ ਤੀਰ ਕਿਸੇ ਮੁੱਖ ਅੰਗ ਨੂੰ ਪੰਚਰ ਕਰ ਦਿੰਦਾ ਤਾਂ ਮੈਡੀਕਲ ਚੁਣੌਤੀਆਂ ਬਹੁਤ ਜ਼ਿਆਦਾ ਵੱਧ ਜਾਣੀਆਂ ਸਨ। ਨੌਜਵਾਨ ਸਿੱਖ ਡਰਾਈਵਰ ਪਿਛਲੇ 5 ਸਾਲਾਂ ਤੋਂ VTA ਲਈ ਸੇਵਾ ਦੇ ਰਹੇ ਨੇ। ਫੋਕਸ KTVU ਵੱਲੋਂ ਪ੍ਰਕਾਸ਼ਿਤ ਜੈਸੀ ਗੈਰੀ ਦੀ ਰਿਪੋਰਟ ਮੁਤਾਬਿਕ ਹੁਣ ਪੀੜਿਤ ਸਿੱਖ ਡਰਾਈਵਰ ਦੀ ਸਿਹਤ ਵਿੱਚ ਤੇਜ਼ੀ ਨਾਲ ਸੁਧਾਰ ਹੋ ਰਿਹਾ ਹੈ। ਤੇ ਗੱਲ ਕਰੀਏ ਪਾਕਿਸਤਾਨ ਵਿੱਚ ਹੋਈਆਂ ਆਮ ਚੋਣਾਂ ਦੀ ਤਾਂ ਪਾਕਿਸਤਾਨ ਵਿੱਚ ਇਮਰਾਨ ਖਾਨ ਦੀ ਪਾਰਟੀ PTI ਨੂੰ ਵੱਡਾ ਝਟਕਾ ਲੱਗਿਆ ਹੈ। ਅਸਲ ਵਿੱਚ ਕਰਾਚੀ ਦੀਆਂ NA 249 ਸੰਸਦੀ ਉਪ ਚੋਣਾਂ ਵਿੱਚ ਇਮਰਾਨ ਖਾਨ ਦੀ ਪਾਰਟੀ ਪਾਕਿਸਤਾਨ ਤਹਿਰੀਕ-ਏ-ਇਨਸਾਫ ਕਾਫੀ ਪਿੱਛੇ ਨਜ਼ਰ ਆਈ। ਇਨ੍ਹਾਂ ਉਪ ਚੋਣਾਂ ਵਿੱਚ ਬਿਲਾਵਲ ਭੁੱਟੋ ਜ਼ਰਦਾਰੀ ਦੀ ਪਾਕਿਸਤਾਨ ਪੀਪਲਜ਼ ਪਾਰਟੀ ਦੇ ਉਮੀਦਵਾਰ ਕਾਦਰ ਖਾਂ ਮੰਡੋਖੇਲ ਨੂੰ ਜਿੱਤ ਹਾਸਲ ਹੋਈ ਹੈ। ਉਨ੍ਹਾਂ ਨੇ ਨਵਾਜ਼ ਸ਼ਰੀਫ ਦੀ PMLN ਨੇ ਉਮੀਦਵਾਰ ਮਿਫਤਾਹ ਇਸਲਾਮ ਨੂੰ ਹਰਾਇਆ, ਜਦਕਿ ਇਮਰਾਨ ਦੀ ਪਾਰਟੀ PTI ਦੇ ਉਮੀਦਵਾਰ ਅਮਜ਼ਦ ਅਫਰੀਦੀ 5ਵੇਂ ਸਥਾਨ ਤੇ ਹਨ। ਵੱਡੀ ਗੱਲ ਇਹ ਹੈ ਕਿ ਇਨ੍ਹਾਂ ਉਪਚੋਣਾਂ ਵਿੱਚ ਪਾਬੰਦੀਸ਼ੁਦਾ ਹੋਣ ਦੇ ਬਾਵਜੂਦ ਤਹਿਰੀਕ-ਏ-ਲੈਬੈਕ ਪਾਕਿਸਤਾਨ ਨੇ ਆਪਣਾ ਉਮੀਦਵਾਰ ਉਤਾਰਿਆ। ਇਨ੍ਹਾਂ ਚੋਣਾਂ ਵਿੱਚ TLP ਦੇ ਉਮੀਦਵਾਰ ਮੁਫਤੀ ਨਜ਼ਰੀ ਕਮਲਵੀ ਨੂੰ 11,125 ਵੋਟਾਂ ਪਈਆਂ ਜੋ ਕਿ ਤੀਜੇ ਸਥਾਨ ਤੇ ਰਹੇ। NA 249 ਸੰਸਦੀ ਉਪ ਚੋਣਾਂ ਵਿੱਚ ਵਿਰੋਧੀ ਪਾਰਟੀਆਂ ਨੇ ਵੱਖ-ਵੱਖ ਚੋਣਾਂ ਲੜੀਆਂ, ਭਾਵੇਂ ਕਿ ਇਮਰਾਨ ਸਰਕਾਰ ਨੂੰ ਹਟਾਉਣ ਦੇ ਨਾਮ ਤੇ ਇਹ ਇਕਜੁੱਟ ਹੋਣ ਦਾ ਦਾਅਵਾ ਕਰਦੀਆਂ ਨੇ। ਜਿਹਦੇ ਬਾਅਦ ਖੁਸ਼ੀ ਨਾਲ ਭਰੇ ਬਿਲਾਵਲ ਭੁੱਟੋ ਜ਼ਰਦਾਰੀ ਨੇ ਟਵੀਟ ਕਰਕੇ ਕਰਾਚੀ ਦੇ ਵੋਟਰਾਂ ਦਾ ਧੰਨਵਾਦ ਕੀਤਾ। ਤੇ ਗੱਲ ਕਰੀਏ ਕੈਨੇਡਾ ਦੀ ਤਾਂ NDP ਪਾਰਟੀ ਦੇ ਆਗੂ ਜਗਮੀਤ ਸਿੰਘ ਨੇ ਇੱਕ ਵਾਰ ਮੁੜ ਮੰਗ ਕੀਤੀ ਹੈ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਪੇਡ ਸਿਕ ਲੀਵ ਪ੍ਰੋਗਰਾਮ ਸੰਬੰਧੀ ਪ੍ਰੋਵਿੰਸਾਂ ਬਾਰੇ ਬੋਲਣ ਦੀ ਥਾਂ ਇਸ ਪ੍ਰੋਗਰਾਮ ਨੂੰ ਪ੍ਰਭਾਵਸ਼ਾਲੀ ਬਣਾਉਣ ਤਾਂ ਜੋ ਵਰਕਰਾਂ ਨੂੰ ਫਾਇਦਾ ਹੋ ਸਕੇ। ਫਿਲਹਾਲ ਇਸ ਨਾਲ ਕਿਸੇ ਨੂੰ ਵੀ ਫਾਇਦਾ ਨਹੀਂ ਮਿਲ ਪਾਇਆ। ਉਨ੍ਹਾਂ ਵੱਲੋਂ ਜਨਰਲ ਵੈਂਸ ਮਾਮਲੇ ਵਿੱਚ ਵੀ ਸਹੀ ਜਾਂਚ ਦੀ ਮੰਗ ਕੀਤੀ ਗਈ ਹੈ। We know that it has been repeated again and again by experts, paid sick leave will save lives. And what we have is at the federal level a paid sick leave program, but it just doesn't work enough. And the government knows this. Justin Trudeau knows this. It knows that it's not working and can make it better. And it is not helpful to get into a blame game or get into a standoff, whether the provinces should do it or the federal government should do it. We just need to get it done. There's already a program that exists. Just make it better. This will save lives. Justin Trudeau is not doing enough by just saying we've got something, it's not adequate, but it's there, and just crossing his arms and standing off on the sidelines. That is not good enough. We need to improve it immediately. No worker should go to work sick. Experts are telling us that is where people are getting sick. They're getting sick at work. And then they're bringing it home to their families, and their families are getting sick. ਬਰੈਂਪਟਨ ਨਾਰਥ ਤੋਂ MP ਰੂਬੀ ਸਹੋਤਾ ਵੱਲੋਂ ਸਵਾਲ ਕੀਤਾ ਗਿਆ ਕਿ ਪ੍ਰੋਵਿੰਸ ਓਨਟਾਰੀਓ ਕੋਵਿਡ ਦੀ ਤੀਜੀ ਵੇਵ ਨਾਲ ਜੂਝ ਰਿਹਾ ਹੈ। ਇਸ ਸਮੇਂ ਸਰਕਾਰ ਪ੍ਰੋਵਿੰਸ ਦੀ ਸਹਾਇਤਾ ਲਈ ਕੀ ਕਦਮ ਚੁੱਕ ਰਹੀ ਹੈ। ਸਵਾਲ ਦਾ ਜਵਾਬ ਦਿੰਦਿਆਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਖਿਆ ਕਿ ਕੈਨੇਡੀਅਨ ਆਰਮਡ ਫੋਰਸਿਸ ਅਤੇ ਕੈਨੇਡੀਅਨ ਰੈੱਡ ਕਰਾਸ ਰਾਹੀਂ ਓਨਟਾਰੀਓ ਨੂੰ ਹਰ ਸੰਭਵ ਸਹਾਇਤਾ ਦਿੱਤੀ ਜਾ ਰਹੀ ਹੈ। Many of my Brampton North constituents are concerned about the third wave of the pandemic. Across Ontario, hospitals are filling up, new cases continue to exceed 3,000 per day, and additional help is needed. I know that this federal government has often said what is needed is a Team Canada approach to addressing this pandemic. Can the Prime Minister please tell this House what actions the Government of Canada has recently taken to provide support to the people of Ontario during this pandemic? The Right Honourable Prime Minister. Mr. Speaker, allow me to begin by thanking the member for Brampton North for her leadership during this difficult time. I want to reassure all Canadians that we will always be there to provide assistance to provinces and territories. Just this week, we approved a request to deploy immediate support to Ontario through deployment of the Canadian Armed Forces and redeployment of the Canadian Red Cross. Over the course of this pandemic, we have now approved 70 requests for assistance, including 22 from Ontario.
We will continue to do whatever it takes for as long as it takes to help Canadians get through this COVID-19 pandemic. ਉਨਟਾਰੀਓ ਦੇ ਵਿੱਚ ਹਸਪਤਾਲਾਂ ਅੰਦਰ ਮਰੀਜ਼ਾਂ ਦੀ ਗਿਣਤੀ ਲਗਾਤਾਰ ਵਧ ਰਹੀ ਹੈ। ਇਸ ਲਈ ਹੌਟਸਪੌਟ ਇਲਾਕਿਆਂ ਵਿੱਚੋਂ ਮਰੀਜ਼ ਹੋਰ ਰੀਜਨਸ ਦੇ ਹਸਪਤਾਲਾਂ ਵਿੱਚ ਟ੍ਰਾਂਸਫਰ ਕੀਤੇ ਜਾ ਰਹੇ ਨੇ। ਇਸ ਦੇ ਮੱਦੇਨਜ਼ਰ ਸਿਹਤ ਮੰਤਰੀ ਕ੍ਰਿਸਟੀਨ ਇਲੀਅਟ ਵੱਲੋਂ ਨਵੇਂ ਐਮਰਜੈਂਸੀ ਸਿਹਤ ਉਪਾਵਾਂ ਦਾ ਐਲਾਨ ਕੀਤਾ ਗਿਆ ਹੈ, ਜਿਸ ਰਾਹੀਂ ਡਾਕਟਰਾਂ ਦੀਆਂ ਸ਼ਕਤੀਆਂ ਵਧਾ ਕੇ ਹੋਰ ਉਪਾਅ ਸੁਝਾਏ ਗਏ ਨੇ। Ontario, like many other provinces and jurisdictions around the world, is in the midst of the third wave of the COVID-19 pandemic. Driven by variants that are more transmissible and more likely to lead to hospitalization, this wave has proven to be much more difficult to deal with. Our government continues to use every tool at our disposal to address the challenges facing our hospitals. This includes redeploying staff to where they are needed most, transferring patients to alternate hospital sites in surge situations to maximize system capacity, and ensuring that our hospitals have the resources required to provide care for patients. These have not been easy decisions, but they are necessary ones. Today, we are taking further action by temporarily amending an emergency order to ensure hospital beds are urgent care, while ensuring every patient is able to receive quality care in the most appropriate setting. ਪ੍ਰੋਵਿੰਸ ontario ਵਿੱਚ ਤੀਜੀ ਵੇਵ ਨਾਲ ਛੋਟੇ ਬਿਜ਼ਨਸ ਅਦਾਰੇ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਵਿਰੋਧੀ ਧਿਰ ਵੱਲੋਂ ਇੱਕ ਵਾਰ ਮੁੜ ਛੋਟੇ ਬਿਜ਼ਨਸ ਅਦਾਰਿਆਂ ਦਾ ਮੁੱਦਾ ਚੁੱਕਿਆ ਗਿਆ ਤੇ ਸਰਕਾਰ ਦੇ ਗ੍ਰਾਂਟ ਪ੍ਰੋਗਰਾਮ ਤੇ ਸਵਾਲ ਖੜੇ ਕੀਤੇ ਗਏ ਨੇ। ਐਸੋਸੀਏਟ ਮਿਨਿਸਟਰ ਪ੍ਰਭਜੀਤ ਸਿੰਘ ਸਰਕਾਰੀਆ ਨੇ ਦਾਅਵਾ ਕੀਤਾ ਹੈ ਕਿ ਸਮਾਲ ਬਿਜ਼ਨਸ ਸਪੋਰਟ ਗ੍ਰਾਂਟ ਤਹਿਤ $2.5 ਬਿਲੀਅਨ ਦਿੱਤੇ ਗਏ ਨੇ। 57,000 ਬਿਜ਼ਨਸ ਅਦਾਰੇ ਆਪਣੀ ਦੂਜੀ ਪੇਮੈਂਟ ਵੀ ਹਾਸਲ ਕਰ ਚੁੱਕੇ ਨੇ। ਪ੍ਰਭਜੀਤ ਸਰਕਾਰੀਆ ਮੁਤਾਬਿਕ ਸਰਕਾਰ ਹਮੇਸ਼ਾ ਬਿਜ਼ਨਸ ਅਦਾਰਿਆਂ ਨਾਲ ਖੜੀ ਹੈ। Thank you. Speaker, we're in the middle of an entirely avoidable third wave. Small businesses continue to struggle to even access funds that were promised to them after the Boxing Day lockdown during the second wave. They're still waiting for leadership from this government. There's a laundry list of complaints from small business owners about the small business support grant. My colleagues and I have also reached out countless times asking for support for our business constituents who employ 80% of the workers in Ontario. It's gotten to the point where the problems with this grant program are jeopardizing livelihoods and will undermine economic recovery. Speaker, to the government, what went wrong with the grant program and why is it taking so long to fix it and to support small businesses across this province? To reply, the Associate Minister of Small Business and Red Tape Reduction. Thank you very much, Mr. Speaker, and I appreciate the question from the member opposite. We understand that businesses have been faced with incredible pressures throughout this pandemic, but the Small Business Support Grant has, as of today, paid out $2.4 billion in payments to small businesses, 107,000 first payments and an automatic doubling of which was committed to in the previous budget. Of that, 57,000 businesses have also received their automatic second payment in that support grant for over 873. For Hamilton Mountain, come to order. ontario ਦੇ ਲੇਬਰ ਮਿਨਿਸਟਰ ਮੌਂਟੇ ਮੈਕਨਹੌਟਨ ਨੇ ਐਲਾਨ ਕੀਤਾ ਹੈ ਕਿ ਪ੍ਰੋਵਿੰਸ ਸਰਕਾਰ ਕਰਮਚਾਰੀਆਂ ਲਈ ਸਭ ਤੋਂ ਵਧੀਆ ਪੇਡ ਪ੍ਰੋਗਰਾਮ ਦੇਣ ਜਾ ਰਹੀ ਹੈ। ਉਹਨਾਂ ਐਲਾਨ ਕੀਤਾ ਹੈ ਕਿ ਜਿਹੜੇ ਵਰਕਰ ਕੋਵਿਡ-19 ਮਹਾਮਾਰੀ ਨਾਲ ਪ੍ਰਭਾਵਿਤ ਹੋਣਗੇ, ਸਰਕਾਰ ਉਹਨਾਂ ਨੂੰ 3 ਦਿਨਾਂ ਦੀ ਪੇਡ ਸਿਕ ਲੀਵ ਦੇਗੀ। ਇਸ ਸੂਰਤ ਦੇ ਵਿੱਚ ਵਰਕਰਸ ਨੂੰ 3 ਦਿਨਾਂ ਤੱਕ $200 ਪ੍ਰਤੀ ਦਿਨ ਦਿੱਤੇ ਜਾਣਗੇ। Since the start of the pandemic, we've had workers' backs. We had their backs when Premier Ford negotiated with Prime Minister Trudeau a $1.1 billion fund for paid sick days last summer. We had their backs when we advocated to Ottawa for workers to have repeat access to the federal program, faster payments, and 20 paid sick days instead of 10. And we've got their backs again now. With the new variants of concern, workers in Ontario need more support now than ever before in our fight against this deadly virus. At the start of this pandemic, Ontario was the first to introduce unlimited job-protected leave so that nobody had to choose between their health and their job. And today, I'm pleased to introduce the Ontario COVID-19 Worker Income Protection Benefit.
ਟੋਰਾਂਟੋ ਦੇ ਮੇਅਰ ਜੌਨ ਟੋਰੀ ਨੇ ਸਿਟੀ ਆਫ ਟੋਰਾਂਟੋ ਅੰਦਰ ਕੋਵਿਡ-19 ਵੈਕਸੀਨ ਰੋਲ ਆਊਟ ਪ੍ਰਕਿਰਿਆ ਬਾਰੇ ਜਾਣਕਾਰੀ ਦਿੱਤੀ ਹੈ। ਨਾਲ ਹੀ ਉਹਨਾਂ ਦੱਸਿਆ ਕਿ ਸਿਟੀ ਅੰਦਰ 1 ਮਿਲੀਅਨ ਤੋਂ ਜ਼ਿਆਦਾ ਨਾਗਰਿਕਾਂ ਨੂੰ ਕੋਵਿਡ-19 ਵੈਕਸੀਨ ਮੁਹੱਈਆ ਕਰਵਾਈ ਗਈ ਹੈ। ਉਹਨਾਂ ਕਿਹਾ ਕਿ ਟੀਮ ਟੋਰਾਂਟੋ ਹੈਲਥ ਕੇਅਰ ਪਾਰਟਨਰਸ, ਹਸਪਤਾਲ ਅਤੇ ਫਾਰਮਾਸਿਸਟ ਨਾਲ ਮਿਲ ਕੇ ਟੀਕਾਕਰਨ ਮੁਹਿੰਮ ਨੂੰ ਨੇਪਰੇ ਚੜ੍ਹਾ ਰਹੀ ਹੈ। To update, more than 1,104,855 doses of COVID-19 vaccine have now been administered by Team Toronto within the City of Toronto. And Team Toronto, of course, includes our hospital partners, healthcare partners, city staff, and Toronto Public Health. And more people are becoming eligible to get vaccinated. In cooperation with the province, we've now lowered the eligibility age in our city-run clinics to 45 or older for people who live in the 53 identified hotspots, which you can see at toronto.ca/COVID-19. Starting tomorrow, childcare workers in licensed childcare settings will also be eligible to book an appointment at a city-operated clinic through the provincial booking call centre at 1-833-943-3900. As this month comes to an end, we know that next month will bring a lot more vaccine doses, and we will run in a situation out of the valley that we're currently in. ਟੋਰਾਂਟੋ ਦੇ ਮੈਡੀਕਲ ਅਧਿਕਾਰੀ ਡਾਕਟਰ ਐਲਨ ਡੇਬੇਲਾ ਨੇ ਟੋਰਾਂਟੋ ਅੰਦਰ ਕੋਵਿਡ-19 ਮਹਾਮਾਰੀ ਦੀ ਤਾਜ਼ਾ ਸਥਿਤੀ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਦੱਸਿਆ ਕਿ ਸਿਟੀ ਅੰਦਰ ਬੀਤੇ ਦਿਨੀ 1055 ਨਵੇਂ ਕੋਰੋਨਾ ਕੇਸ ਰਿਪੋਰਟ ਕੀਤੇ ਗਏ ਨੇ। ਇਸ ਦੇ ਨਾਲ ਹੀ 1121 ਮਰੀਜ਼ ਹਸਪਤਾਲਾਂ ਵਿੱਚ ਭਰਤੀ ਨੇ। 242 ਗੰਭੀਰ ਬਿਮਾਰ ਆਈਸੀਯੂ ਦੇ ਵਿੱਚ ਜੇਰ ਇਲਾਜ ਨੇ। ਇਸ ਦੇ ਨਾਲ ਹੀ ਬੀਤੇ ਦਿਨੀ 13 ਨਵੀਆਂ ਮੌਤਾਂ ਹੋਣ ਦੀ ਵੀ ਪੁਸ਼ਟੀ ਕੀਤੀ ਹੈ। Today, I am reporting 1,055 new cases of COVID-19. 1,121 people are in the hospital. 242 people are in the ICU. And I'm saddened to report 13 deaths today. Yesterday, I read some figures from Our World in Data, a research and data analysis center partnered with the University of Oxford. It listed Canada as having 30% of the population with at least one dose of vaccine. Only 8 other countries in the world were ahead of us, and 3 of those are the United Kingdom, the United States, and Israel, whose vaccination progress is the envy of the world. Here in Toronto, we are seeing success in targeting the vaccine where it will produce the most effect. ਬਰੈਂਪਟਨ ਦੇ ਮੇਅਰ ਪੈਟ੍ਰਿਕ ਬਰਾਊਨ ਨੇ ਸ਼ਹਿਰ ਅੰਦਰ ਕੋਰੋਨਾ ਵਾਇਰਸ ਦੀ ਹਫ਼ਤਾਵਾਰੀ ਅਪਡੇਟ ਪ੍ਰਦਾਨ ਕੀਤੀ ਹੈ। ਨਾਲ ਹੀ ਉਹਨਾਂ ਨੇ ਕੌਮੀ ਮੌਰਨ ਦਿਹਾੜੇ ਬਾਰੇ ਵਿਚਾਰ ਚਰਚਾ ਕੀਤੀ। ਉਹਨਾਂ ਕਿਹਾ ਕਿ ਇਸ ਦਿਨ ਉਹਨਾਂ ਕਾਮਿਆਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ ਜੋ ਕੰਮ ਕਰਨ ਦੇ ਦੌਰਾਨ ਹਾਦਸੇ ਦਾ ਸ਼ਿਕਾਰ ਹੋਏ ਜਾਂ ਵਰਕਪਲੇਸ ਤੇ ਉਹਨਾਂ ਦੀ ਜਾਨ ਚਲੀ ਗਈ। ਉਹਨਾਂ ਕਿਹਾ ਕਿ ਕੋਵਿਡ-19 ਦੌਰਾਨ ਫਰੰਟ ਲਾਈਨ ਵਰਕਰਾਂ ਨਾਲ ਵੀ ਅਜਿਹਾ ਵਾਪਰਿਆ। I want to start off by acknowledging today it's the National Day of Mourning. It's a day we remember those who face workplace tragedies and collectively remember and mourn the loss of workplace fatalities and recommit ourselves to doing everything we can to prevent workplace injury or fatalities. And it's particularly relevant this year given COVID-19 because so many of our frontline workers have faced extreme danger. And I'd be remiss not to mention with Brampton Transit. It was only a short time ago that we lost a Brampton transit operator to COVID. So the dangers are real, and the City of Brampton will be taking a moment of silence today at our City Council meeting, as will Brampton Transit, to acknowledge the National Day of Mourning. I also want to mention today that this has been a tough week. The loss of a 13-year-old was very tough on our community, the youngest victim of COVID in Ontario, and our hearts go out to the Vegas family. Words don't do justice to the loss that they're going to face, and the reality is that's the risk that's out there right now. When essential workers go to work, the risk is COVID can be contracted, that when we have a stay-at-home order, it's the fact that people from all walks of life can be affected by this insidious virus. ਕੈਨੇਡਾ ਦੇ ਸੂਬੇ ਅਲਬਰਟਾ ਵਿੱਚ ਸਾਲ 2017 ਦੌਰਾਨ ਕੋਕੀਨ ਦੀ ਤਸਕਰੀ ਕਰਨ ਦੇ ਦੋਸ਼ ਹੇਠ ਅਮਰੀਕਾ ਦੇ ਕੈਲੀਫੋਰਨੀਆ ਸੂਬੇ ਦੇ ਇੱਕ ਪੰਜਾਬੀ ਜੋੜੇ ਨੂੰ ਸਥਾਨਕ ਅਦਾਲਤ ਵੱਲੋਂ ਦੋਸ਼ੀ ਠਹਿਰਾਇਆ ਗਿਆ। ਕੈਲੀਫੋਰਨੀਆ ਦੇ ਗੁਰਵਿੰਦਰ ਤੂਰ ਅਤੇ ਉਸਦੀ ਪਤਨੀ ਕਰਮਦੀਪ ਤੂਰ ਨੂੰ ਸਾਲ 2017 ਵਿੱਚ ਕੈਨੇਡਾ ਅਮਰੀਕਾ ਬਾਰਡਰ ਤੇ 100 ਕਿਲੋ ਕੋਕੀਨ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ ਜਦੋਂ ਇੱਕ ਟਰੱਕ ਰਾਹੀਂ ਕੈਨੇਡਾ ਵਿੱਚ ਦਾਖਲ ਹੋ ਰਹੇ ਸਨ। ਇਹ ਡਰੱਗ ਉਹਨਾਂ ਦੇ ਟਰੱਕ ਵਿੱਚੋਂ ਬਰਾਮਦ ਹੋਈ ਸੀ ਜਿਸ ਦਾ ਮੁੱਲ ਉਸ ਸਮੇਂ $6 ਤੋਂ $8 ਮਿਲੀਅਨ ਦੇ ਕਰੀਬ ਸੀ।
ਦੱਸਣਯੋਗ ਹੈ ਕਿ 2 ਦਸੰਬਰ ਸਨ 2017 ਵਾਲੇ ਦਿਨ ਇਹਨਾਂ ਦੋਵਾਂ ਨੂੰ ਇੱਕ ਕਮਰਸ਼ੀਅਲ ਟਰੱਕ ਵਿੱਚ ਅਮਰੀਕਾ ਕੈਨੇਡਾ ਦੇ ਫੂਡਸ ਬਾਰਡਰ ਵਿਖੇ ਕੈਨੇਡਾ ਵਿੱਚ ਦਾਖਲ ਹੁੰਦਿਆਂ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਉਹਨਾਂ ਦੇ ਟਰੱਕ ਵਿੱਚੋਂ ਤਕਰੀਬਨ 100 ਕਿਲੋ ਦੇ ਕਰੀਬ ਕੋਕੀਨ ਜ਼ਬਤ ਕੀਤੀ ਗਈ ਸੀ। ਕਰੀਬ 3 ਸਾਲ ਚੱਲੀ ਅਦਾਲਤੀ ਕਾਰਵਾਈ ਤੋਂ ਬਾਅਦ ਇਹਨਾਂ ਦੋਵਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਅਤੇ ਆਉਣ ਵਾਲੀ 10 ਮਈ ਨੂੰ ਅਗਲੇਰੀ ਕਾਰਵਾਈ ਤੇ ਸਜ਼ਾ ਸੁਣਾਉਣ ਬਾਰੇ ਫੈਸਲਾ ਕੀਤਾ ਜਾ ਸਕਦਾ ਹੈ। ਅਲਬਰਟਾ ਦੇ ਪ੍ਰੀਮੀਅਰ ਜੈਸਨ ਕੈਨੀ ਨੇ ਕੈਲਗਰੀ ਰੌਕੀ ਵਿਊ ਜਨਰਲ ਹਸਪਤਾਲ ਦੇ ਐਕਸਪੈਂਸ਼ਨ ਪ੍ਰੋਗਰਾਮ ਬਾਰੇ ਵਿਚਾਰ ਵਟਾਂਦਰਾ ਕੀਤਾ। ਨਾਲ ਹੀ ਉਹਨਾਂ ਨੇ ਅਲਬਰਟਾ ਪਬਲਿਕ ਹੈਲਥ ਵੱਲੋਂ ਲਗਾਈਆਂ ਗਈਆਂ ਪਾਬੰਦੀਆਂ ਦਾ ਵੀ ਜ਼ਿਕਰ ਕੀਤਾ। ਉਹਨਾਂ ਕਿਹਾ ਕਿ ਬੀਤੇ ਦਿਨਾਂ ਵਿੱਚ ਅਲਬਰਟਾ ਅੰਦਰ ਜਿਸ ਤਰੀਕੇ ਨਾਲ ਕੋਵਿਡ-19 ਕੇਸਾਂ ਵਿੱਚ ਵਾਧਾ ਹੋ ਰਿਹਾ ਹੈ, ਉਸ ਤੋਂ ਬਾਅਦ ਅਲਬਰਟਾ ਪਬਲਿਕ ਹੈਲਥ ਵਿਭਾਗ ਨੇ ਕੁਝ ਪਾਬੰਦੀਆਂ ਜਾਰੀ ਕੀਤੀਆਂ ਨੇ। Before doing so, I wanted to address a couple of other pressing issues. First of all, I'm very happy to report that yesterday, in a 3-0 decision, the Federal Court of Appeal ruled in Alberta's favour on a critical decision protecting our Canada's Economic Prosperity Act, which some have called the Turn Off the Taps legislation. This is legislation that was brought in a little over 2 years ago to allow Alberta to control exports of our natural resources, and it gave us an additional tool in our toolkit to respond to other jurisdictions that might seek to landlock our resources. I'm happy that since that legislation was brought in, first of all, our government, in its very first act, within hours of being sworn in, proclaimed that into law. It was subsequently challenged by the BC government, and yesterday's 3-0 decision by the Federal Court of Appeal removed an earlier injunction. So it's a very important tool to allow us to protect the value of our resources, and we're delighted with the outcome of that. ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 400 ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵੈਨਕੂਵਰ ਸਰੀ ਵਿੱਚ ਗਲੋਬਲ ਕਾਨਫਰੰਸ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਮੌਕੇ ਦੀ ਹਰਪ੍ਰੀਤ ਸਿੰਘ ਸ਼ੋਅ ਦੇ ਵਿੱਚ ਦੁਨੀਆ ਭਰ ਦੀਆਂ ਨਾਮਵਰ ਸ਼ਖਸੀਅਤਾਂ ਹਿੱਸਾ ਲੈ ਰਹੀਆਂ ਨੇ। 1 ਮਈ ਤੋਂ ਲੈ ਕੇ 8 ਮਈ ਤੱਕ ਆਯੋਜਿਤ ਸਮਾਗਮਾਂ ਦੇ ਮੁੱਖ ਪੈਟਰਨ ਹੋਣਗੇ। ਇਸ ਮੌਕੇ ਪਹੁੰਚ ਰਹੀਆਂ ਵੱਖ-ਵੱਖ ਸ਼ਖਸੀਅਤਾਂ ਕਾਨਫਰੰਸ ਦੇ ਵੱਖ-ਵੱਖ ਵਿਸ਼ਿਆਂ ਨੂੰ ਲੈ ਕੇ ਆਪਣੇ ਵਿਚਾਰ ਪ੍ਰਗਟ ਕਰਨਗੇ। ਇਸ ਪ੍ਰੋਗਰਾਮ ਦਾ ਪ੍ਰਸਾਰਣ ਚੜ੍ਹਦੀਕਲਾ ਟਾਈਮ ਟੀਵੀ ਨਾਰਥ ਅਮਰੀਕਾ ਸਮੇਤ ਵੱਖ-ਵੱਖ ਮੀਡੀਆ ਪਲੇਟਫਾਰਮਸ ਤੇ ਦਿਖਾਇਆ ਜਾਏਗਾ। ਚੜ੍ਹਦੀਕਲਾ ਟਾਈਮ ਟੀਵੀ ਉੱਤੇ ਇਸ ਪ੍ਰੋਗਰਾਮ ਦਾ ਪ੍ਰਸਾਰਣ 1 ਮਈ ਤੋਂ ਲੈ ਕੇ 8 ਮਈ ਤੱਕ ਵੈਨਕੂਵਰ ਵਿੱਚ ਸਵੇਰੇ 9 ਵਜੇ, ਟੈਕਸਸ ਵਿੱਚ ਸਵੇਰੇ 11 ਵਜੇ, ਲੰਡਨ ਵਿੱਚ ਸ਼ਾਮ 5 ਵਜੇ, ਆਇਰਲੈਂਡ ਵਿੱਚ ਸ਼ਾਮ 5 ਵਜੇ, ਨੈਰੋਬੀ ਵਿੱਚ ਸ਼ਾਮ 7 ਵਜੇ ਤੇ ਨਵੀਂ ਦਿੱਲੀ ਵਿੱਚ ਰਾਤ 9:30 ਵਜੇ ਦਿਖਾਇਆ ਜਾਏਗਾ। ਫਿਲਹਾਲ ਵਰਲਡ ਨਿਊਜ਼ ਵਿੱਚ ਇੰਨਾ ਹੀ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਦੀ ਜਾਣਕਾਰੀ ਲਈ ਤੁਸੀਂ ਬਣੇ ਰਹੋ ਸਾਡੇ ਨਾਲ ਚੜ੍ਹਦੀਕਲਾ ਟਾਈਮ ਟੀਵੀ ਤੇ। ਧੰਨਵਾਦ।